श्रीकाल दोस्तों, गुड मॉर्निंग, वेलकम बैक टू खोल वधिया जब ब्लॉग तरह अपना चैनल मिस्टर एंड मिसेस रियल। सवेर के बज रहे हैं सवा नौ, आप 8:30 बजे ने नहा धो के रेडी हाँ। आज अरनास को नो भी 9 बजे तक नहा के रेडी बात कर देखो। टिच लेटी है चाची का, गुड मॉर्निंग, कितने चलने हो आज में इया? आज 9 बजे थी इन्हू रेडी करके बैठाया हुआ है आधा घंटा पहले ही, तो हूँ सवा नौ दे अराउंड टाइम हो गया। सो मैं क्या टिफिन पैक कर लिया, अज के टिफिन च मंडे हैगा या सो मंडे में जाते हैं वैजीटेबल राइस। सो ज़्यादा वैजीटेबल्स नहीं पाते ये करके, क्योंकि हम मटर और आलू खुश होकर खा ली है और अनियन भी खा लेती है, सो इस करके आलू मटर के अनियन नहीं पाए गया। सो मैं क्या चलो यदा लंच पैक कर लिए, पापा जिड़िया कॉपी लिया इसी वास्ते 4 दिन पहले वो आज जाएंगे ये बैग च है ना, तो फिर 2-4 दिन तक अनाज भी न्यू बैग भी लैके आवेंगे। अजय मैं क्या थोड़े दिन होर है चला ले फिर इन न्यू अनाज करता टिफिन पैक हो गया। थोड़े जे आलू पा दें क्योंकि अनाज पसंद कर दिया मटर आलू ना। अरु मटर वाला राइस खाने अनाज का बैग रेडी हो गया, कॉपी पा ली अनाज, हाँ कहती पा ली, तो टिफिन भी हो गया, अनाज की वाटर बॉटल भी रेडी, देखो रेडी है जान ली। ऐसे थोड़ी पकड़ता, अच कॉपियां गई ना भारी हो गया। चल तेरे लिए ना न्यू बैग भी लिया तेरा अभी जान वाला ही तेरा बैग, न्यू ले नवा लवाने, टॉय वाले तो ना हाँ सिंपल वाला लाना हूं क्योंकि हूं कॉपीज जान लग गई है ना। हाँ जी क्या हुआ, चलिए चलो अनाज कर कह रही है चलो, तो 9:20 इतना हो गया मैं जी चले गए थले क्योंकि शटर चक्कन चक्के गड्डे स्कूटी कट के शटर बंद कर जी भी 5-7 मिनट जाते हैं, सो 3-4 मिनट सानू जाते लग जाते तो पूरे ऑन टाइम से पहुँच जाएगी। परसों चौथ ब्लॉक चाहे से कि तुसी आपने उड़ गए तो अनाज नू की भेजोगे, आज मैं पूरे 7:30 बजे अनाज कौर नू उठाता सीगा, 8:30 बजे नहा धो के नहा लिया सी उन्हें और 9 बजे दी और रेडी बैठी है एकदम। तो चौदह का लंच वंच भी सब रेडी हो गया सी क्योंकि मम्मी उठ गए सीगे, राइस मम्मी ने बनाते मैंने नहा धो के रेडी करता है। चलो चलो चलिए चलो, क्योंकि पता ना सानू पता साडा बच्चा सी उन्हें स्कूल भेजना क्योंकि असं भी अगर वो बिना मतलब छुट्टिया की फीस भरेंगे ना तो दुखदायक ही, अभी फीस भर रहे और स्कूल नहीं जा रही, और देखो ओनू ही कितनी एक्साइटमेंट है स्कूल जाने की है ना। अनाज बहुत हैप्पी है, खुश खुश जाती है, रोंदी नहीं है कि मैं नहीं जाना, हैप्पी हैप्पी जाती है। अब पापा ने स्कूटी तो काट लेंदे बाहर, चलो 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 अभी चले, जब सारे कह दे मैं जा रही हूँ बाय, इधर आके बोल इधर क्या ए आर सी आके मिलूंगी, हाँ ठीक है समझ आ गई। तो एनु स्कूल छड़ के पापा गुरुद्वारे होंदे आवेंगे तो फिर तुम भी गुरुद्वारे के दर्शन कराओगे। उस तो बाद एक काम हो रहा रस्ते च, मैं आइज वगैरह टेस्ट करानी अपनी, सो मैं सोच रही थी जे हुणे आंदे करा लाँगे तो काम अपना निबड़ जूगा है ना, वो भी देख लाँगे। छड़ता अनाज नू स्कूल, चलो चलिए हाँ जी। फिर अनाज नू स्कूल छड़ के गुरुद्वारे तो आके आके ना शूट करन दा टाइम नहीं मिलिया, आके बस ब्रेकफास्ट वगैरह सब ने टाइम नाल कर लिया सीगा, 11 बजे सब ब्रेकफास्ट करके वेले हुए हुए हैं, 2-4 चीज़ा चकनियाँ बस, दीदी चढ़ पोचा भी कर गए तो हूँ दिखावा जिंदगी का दुख जो कभी नहीं जाता है ये, और हरजीत सिंह साडा हमेशा अचार खराब करता देखो, और ऐ नहीं कि मैं प्लेट उत्थे रख दा ताकि अचार यूज हो जाए, सो सिंक च जाता फिर अचार वेस्ट हो जाता, कभी पूरा अचार नहीं खाता हूँ, पूरा खाते भांडे धोने फिर दोपहर की सब्जी बनानी है, बहुत सारे काम है यार, सारा दिन आई तो करते रहने असं, तुम भी आई करते रहते हो सारा दिन, उठो पका लो खा लो फिर भांडे धो लो फिर दोपहर की बना लो फिर पका लो फिर खा लो फिर भांडे धो लो फिर थोड़ी देर बैठ जाओ फिर शाम की चाह बना लो फिर उठो फिर भांडे धो लो फिर रात की रोटी बना लो पका लो खा लो फिर भांडे धो लो फिर सो जाओ, बस सवेरे उठ के फिर वही ही रह गया जिंदगी करने की, होर कुछ नहीं है ना। चलो रोटी भी तो बना के देनी ही है ना, सारे खवानी तो है ही है रोटी, आप भी खानी तो है ही है, देख रही हाँ इन्ने जो छोले सीगे डब्बे तो मम्मी कह रही है देख होर है पता नहीं मैनू याद नहीं है देखना पड़ा जो नहीं हो फिर या तो इन्ने ही बनावे या कुछ होर सोचा है ना बना चक्कर। वेलकम बैक लड्डू मेरा,
रुको मैं उठाती हूँ आपको, रुको गैस बंद कर। मारे मैंने मैम ने? अच्छा दादा पूछ के नहीं आए मैम ने क्यों मारा है? मैम ने मार दी, मैम अच्छी है तेरी, मारिया। चल मैं कल पूछ के आवांगी, ठीक है? आ मेरे को ला, तुसी शाटा कीती सी ते मैम ने क्यों मारे? छुट्टी हो गई तू छुट्टो नी, तू 7:30 बजे का उठा होया है? मम्मी ना सीरियल देख रही है थल्ले, देखो वॉइस आ रहा है विक्रांत को धक्का देने की आवाज, देखो सनसनीखेज पाशर्व संगीत। क्या यार टीवी सीरियल वाले भी हाथ तो कर दे, मतलब यार मैं ना हूं की बोला इतना, मतलब बेकार कर दे ना सीरियल नु, ऐदा दिखा दे जिद्दा घर च इतना कुछ हो जाता किसी नु पता ही नहीं घर च की हो गया है ना। देखो थल्ले ब्याह हो रहा, उत्ते नु कट पै रही ता भी किसी नु, देखो फिर लिखा सनसनीखेज पाशर्व संगीत। देखो तो इन्ना बुद्धू बनाते हैं सीरियल्स वाले, इन्ना बुद्धू बनाते हैं, कोई गल कह की गल नहीं हैगी। बाकी दो बज चुके हैं, मैं बिल्कुल फ्री हो गया, लंच बना के छोले बनाए सी चिट्टे, मम्मी ने कहा सी आप रोटी खावे तो फिर मैं चावल थोड़े ही बनाए, इन्हों ने रोटी खानी है सो मैं चावल बिल्कुल थोड़े जे बनाया, मैं और पापा चावल खावे क्योंकि मैं छोलिया नाल रोटी नहीं खा सकती, मेरे नहीं लंघती रोटी बिल्कुल भी, छोले और राजमा और काले छोले नाल ते फिर परौंठा खाधा जाता, वह भी अगले दिन सवेरे ताजे ताजे नाल नहीं खाधा जाता, वह भी परौंठा रोटी नहीं, तो ना मैं राजमा नाल खा सकती हाँ तो ना मैं चिट्टे छोलिया ना, ना मैं काले छोले, मैं रोटी नहीं खा सकती, मैं चावल ही चंगे लगते हैं। सो बन गया हूँ, थोड़ी देर तक खावे, कौन कौन इदा है कमेंट करके दसो, जो छोले राजमा से काले छोले चिट्टे छोले तो राजमा नाल रोटी नहीं खा सकते, मैं शुरू तो ही नहीं खा सकती चावल नहीं, मैं नहीं कड़ी नाल भी मैं रोटी नहीं खा सकती, अगले दिन खा सकती हूँ वो भी परौंठा कड़ी और काले छोले नाल, सेम टाइम ते रोटी नहीं खा सकती मैं, कड़ी दे नाल गरम गरम फुलके देंगे तो मैं चार पांच खा लूं, नहीं मैं नहीं चंगे ला, सब दा अपना अपना एक टेस्ट हुंदा है ना, मैं मैरिज तो पहले दा ही मेरा है कि मैं ना सब चीजा नाल रोटी नहीं खा सकती, चावल मस्त चाहिए, सो मैं थोड़े जे बनाए आ, पापा भी थोड़े जे खा लेंगे, थोड़े जे मैं खाऊंगी, बस फिनिश। रोमांचकारी पाशर्व संगीत, पाशर्व संगीत देखो, रोमांचकारी पाशर्व संगीत, रोमांचकारी और बैकग्राउंड म्यूजिक। अजय रोटी थल्ले हो ही नहीं सी, आ देखो मुहरजी ने तो रोटी 4:30 बजे दी है, मैं उन्हें मंगी 4:30 बजे गया से कि रोटी थल्ले, मम्मी ने चाह भी तार ली, उस तो मम्मी ने फुलवड़िया भी तार लिया क्योंकि मम्मी ने छेती खा ली सी ना, असी तो थोड़ी लेट खाई सी ता मम्मी की चाह रोटी थल्ले हो गई, ता चाह बन गई फटाफट और फुलवड़िया भी तल गया। अब मैं थोड़ी देर लेटी हुई सी क्योंकि 7:30 बजे से सवेर के उठे हुए थे, नाश पर साड़ी सो के उठ गई है, मैं ना मस्तियाँ खा रही सी टॉम एंड जैरी ला के। हाँ देखो मिर्च वाले नहीं है बेटा, प्लेन है, प्लेन है, आप टॉम एंड जैरी नाल खेल रहे सी। हाँ चूचू ये देख फिंगर में जा के खाओ, पीछे ना गिर जाए ये हो जा, ये देख बैकग्राउंड म्यूजिक बाद में। आ देखो भाई अनास कौर साड़ी पढ़ाई करके आई है, एक कॉपी छड़ी आई है स्कूल, या मैं सबनु दिखावा ना, तू पढ़ाई करके आई है सबको दिखा, चल खोल, अरे फ्रंट से खोलो ना बेटा, फर्स्ट टाइम। आ देखो एदी मैम ने कराया, एथ कलर करने से आते मैम ने कितने होने हैं, नहीं कितने कार लेती है स्कूल लेते जाती है। हां कल तो ए देखो अनाज ने फ्री हैंड, आ देखो अनाज ने लिखा भाई मैं भी आ नहीं है, मैं आ नहीं, हाथ थोड़ी बनाते हैं कॉपी पे, हाथ नहीं कॉपी पे 1 2 3 ABCD लिखते हैं, उसे फ्री हैंड कहते हैं। हां और जड़ी ये मैथ्स की कॉपी सी की वो है स्कूल छड़ गई, ना करो ना वो चल कुछ ज्यादा ही कर दिया तो नहीं, जड़ी मैथ्स की कॉपी सी स्कूल छड़ आई है ते हुन म्यूजिक ना
ਇਹਨਾਂ ਨੂੰ ਜਿਆਦਾ ਹੀ ਦਰਦ ਹੁੰਦੀ ਆ ਮਾੜਾ ਜਿਹਾ ਹੱਥ ਲਾਇਆ ਜੀ ਸਵਿਚ ਦੱਬਣ ਨੂੰ ਵੀ ਟਾਈਮ ਲੱਗਦਾ ਪੜਾਈ ਵਾਲੀ ਹੋ ਗਈ ਵੀ ਸਾਡੀ ਕੁੜੀ ਵੱਡੀ ਹੋ ਗਈ ਆ ਹੁਣ ਅਜੇ ਕਲਾਸ ਵਰਕ ਕਰਦੀ ਹੈ ਜਦ ਇਹਨੂੰ ਲਿਖਣਾ ਹਾਏ ਹਾਏ ਨੂੰ ਕਰੋ ਪੜਾਵਾਂਗੇ ਪਹਿਲੇ ਉਹਨੂੰ ਜਦੋਂ ਤੱਕ ਹੋਰ ਚਾਰ ਪੰਜ ਮਹੀਨਿਆਂ ਤੱਕ ਹੈਨਾ ਇਹਨੂੰ ਲਿਖਣਾ ਲੁਖਣਾ ਆ ਜਾਏਗਾ ਫਿਰ ਇਹਨੂੰ ਹੋਮਵਰਕ ਵੀ ਮਿਲਿਆ ਕਰੇਗਾ ਦਾਦੀ ਅੱਛਾ ਅੰਦਰ ਪਾ ਦਿੰਦੀ ਆ ਅੰਦਰ ਨੀ ਜਾ ਰਹੀ ਕਹਿੰਦੀ ਮੈਂ ਮਰਨੇ ਸੇ ਪਹਿਲੇ ਆਪਣੀ ਪੋਤੀ ਕੀ ਸ਼ਾਦੀ ਦੇਖਣਾ ਚਾਹਤੀ ਹੂੰ ये तो ऐसे तो आपका चलता ही रहेगा कभी मतलब मेरे कहने का मतलब आपका सिलसिला ऐसे चलता ही रहेगा ये दांत नहीं होंगे तो इसकी शक्ल अच्छी होगी ਮੰਮੀ ਕਹੇਗੀ ਹੁਣ ਬਈ ਮੈਂ ਖਾਣਾ ਮੈਂ ਬਾਤ ਉਹ ਮੈਂ ਖਾਣਾ ਮਾਂ ਛੁਕੇ ਛੁਕੇ ਮਾਰਾ ਅੱਗੋ ਕੋਈ ਤੁਹਾਡਾ ਏਦਾਂ ਦਾ ਹੋਵੇ ਵਿਆਹ ਵਿਆਹ ਕਰੀ ਜਾਂਦੀ ਹੈ ਹੈ ਵਿਆਹ ਤੇ ਵਿਆਹ ਕਰਾਈ ਜਾਂਦੀ ਹੈ ਹੁੰਦਾ ਤੈਨੂੰ ਕੁਝ ਨਹੀਂ ਆਇਆ ਤੇ ਵਿਆਹ ਕਰ ਸਭ ਕੀ ਸ਼ਾਦੀ ਕਰ ਡਾਲੋ ਸਭ ਤੋਂ ਪਹਿਲੇ ਤੇਰੀ ਚਾਚੀ ਕੀ ਕਰੇਗੀ ਹਰਜੀ ਚਾਚੇ ਨੂੰ 6:30 ਵੱਜ ਚੁੱਕੇ ਆ ਮੰਮੀ ਔਰ ਮੈਂ ਕੱਢਦੇ ਸੀਗੇ ਸੂਟ ਤੇ ਅੱਧਾ ਘੰਟਾ ਤਾਂ ਅਸੀਂ ਸੂਟ ਕੱਢਣ 'ਚ ਹੀ ਲਾਤਾ ਅੱਧਾ ਘੰਟੇ ਤੋਂ ਉੱਤਰ ਹੋ ਗਿਆ ਟੇਲਰ ਨੂੰ ਫੋਨ ਕੀਤਾ ਕਿ ਅਸੀਂ ਆ ਰਹੇ ਹਾਂ ਹੈ ਨਾ ਮੈਂ ਬਣਾ ਲਾ ਵੀਡੀਓ ਫਿਰ ਤੂੰ ਬਣਾਈ ਠੀਕ ਹੈ 2 ਮਿੰਟ ਰੁਕ ਜਾਓ ਤੇ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਨਾ ਕੋਟ ਸੈਟ ਦਾ ਟ੍ਰੈਂਡ ਚੱਲ ਰਿਹਾ ਤੇ ਅਸੀਂ ਕਿਹਾ ਬਾਹਰੋਂ ਕੀ ਖਰੀਦਣਾ ਅਸੀਂ ਸਵਾਵਾਂਗੇ ਸਾਡੇ ਕੋਲ ਨਾ ਦੇਖੋ 2 ਕੱਪੜੇ ਪਏ ਸੀਗੇ ਓਵਰਆਲ ਮਤਲਬ ਮੰਮੀ ਕੋ ਮੰਮੀ ਨੇ ਬਹੁਤ ਟਾਈਮ ਤੇ ਸਾਂਭ ਕੇ ਰੱਖਿਆ ਸੋ ਮੈਂ ਕਿਹਾ ਇਹਨਾਂ ਦੇ ਕੋਟ ਸੈਟ ਸਵਾਨੇ ਆ ਮੰਮੀ ਵੀ ਸਵਾਉਗੀ ਮੈਂ ਵੀ ਸਵਾਵਾਂਗੀ ਤੇ ਇਹ ਵਾਲਾ ਕੱਪੜਾ ਜ਼ਿਆਦਾ ਹੈ ਜੇ ਕੱਪੜਾ ਬਚਿਆ ਤੇ ਅਸੀਂ ਅਰਨਾਜ ਦਾ ਵੀ ਸਵਾਵਾਂਗੇ ਇਹਦੇ ਚੋਂ ਕਿਉਂਕਿ ਇਹ ਕੱਪੜੇ ਦੋਨੋਂ ਇੱਦਾਂ ਦੇ ਇਹਨਾਂ ਥੱਲੇ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਹੈਗੀ ਵਿਦਆਊਟ ਲਾਈਨਿੰਗ ਕੋਟ ਸੈਟ ਬਣ ਜਾਣਗੇ ਤੇ ਬਾਕੀ ਸੂਟ ਕੱਢ ਲਏ ਹੁਣ ਸੂਟ ਜਦੋਂ ਸੀ ਕੇ ਆਣਗੇ ਉਦੋਂ ਪਾਵਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਸੂਟ ਮੈਂ ਸੀਨ ਦੇ ਰਹੀ ਹਾਂ ਕਿਆ ਹੋ ਗਿਆ ਮੈਂ ਬਣਾ ਲੂੰ ਫਿਰ ਆਪ ਬਣਾਉਣਾ ਮੂੰਹ ਦੇਖਣਾ ਮੂੰਹ ਦੇਖਣਾ ਚੱਲ ਲੇਟ ਹੋ ਰਿਹਾ ਤੇਰਾ ਸੂਟ ਨਹੀਂ ਸੀ ਕੇ ਦੇਗੀ ਟੇਲਰ ਦੀਦੀ ਫਿਰ ਚੱਲ ਚੱਲੀਏ ਬਾਕੀ ਜਦੋਂ ਇਹਨਾਂ ਦੇ ਕੋਟ ਸੈਟ ਬਣ ਜਾਣਗੇ ਨਾ ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਅਸੀਂ ਪਾ ਕੇ ਦਿਖਾਵਾਂਗੇ ਕਿੱਦਾਂ ਦੇ ਲੱਗ ਰਿਹਾ ਹੈ ਨਾ ਕੋਟ ਸੈਟ ਇਹਨਾਂ ਦੇ ਬਣੇ ਬਹੁਤ ਸੋਹਣੇ ਬਣਨਗੇ ਤੇ ਅਸੀਂ ਕੋਟ ਲਈ ਨਾ ਕੋਟ ਸੈਟ ਲੈ ਲਿਆ ਮਤਲਬ ਜਿਹੜਾ ਮੈਂ ਹੀਨਾ ਦੀਦੀ ਦੀ ਲੈ ਕੇ ਆਈ ਸੀ ਹੈ ਨਾ ਜਦੋਂ ਮੌਕਾ ਲੱਗੂਗਾ ਦੀਦੀ ਨੂੰ ਆਪਾਂ ਭੇਜਾਂਗੇ ਕੋਟ ਸੈਟ ਦੀਦੀ ਦੀ ਲਿਆਈ ਸੀ ਉਹੀ ਨਾਪ ਲੈ ਲਿਆ ਵੀ ਉਹਨਾਂ ਨੂੰ ਦਿਖਾ ਦਾਂਗੇ ਪੈਂਟ ਵਰਗੀ ਹੁੰਦੀ ਹੈ ਨਾ ਉੱਪਰ ਨਹੀਂ ਉੱਠਦੀ ਵੀ ਐਜ਼ ਇਟ ਇਜ਼ ਤੁਸੀਂ ਸਾਨੂੰ ਕੋਟ ਸੈਟ ਸੀ ਦਿਓ ਤੇ ਫਿਰ ਕੱਪੜੇ ਪਏ ਆ ਲਾਈਨਿੰਗ ਵੀ ਨੀ ਲੱਗਣੀ ਫਿਰ ਅਸੀਂ ਆਪਣੀ ਮਰਜ਼ੀ ਦਾ ਕਿਉਂ ਨਾ ਸਵਾਈਏ ਹੈ ਨਾ ਇਸ ਕਰਕੇ ਅਸੀਂ ਆਪਣੀ ਮਰਜ਼ੀ ਦਾ ਸਵਾਵਾਂਗੇ ਚਲੋ ਕਿਉਂਕਿ ਰੱਖੜੀਆਂ ਵੀ ਆ ਰਹੀਆਂ ਨਾ ਵੈਸੇ ਇਹਦੇ ਚ ਰੱਖੜੀ ਦਾ ਵੀ ਸੂਟ ਹੈ ਥੱਲੇ ਕਰਕੇ ਆਇਆ ਸੀ ਰੱਖੜੀ ਲਈ ਵੀ ਹੁਣੇ ਹੀ ਸੂਟ ਦੇ ਆਣਾ ਬਹੁਤ ਭਾਰੀ ਹੈ ਮੰਮਾ ਚੱਕੇਗੀ ਨਾ ਤੁਸੀਂ ਨਹੀਂ ਚੱਕੋ ਕਿਉਂਕਿ ਬਾਅਦ ਚ ਹੋਸ਼ ਪੋਸ਼ ਵਾਲਾ ਕੰਮ ਨਾ ਹੋਵੇ ਸੋ ਹੁਣੇ ਹੀ ਦੇ ਆਉਂਦੇ ਆ 3-4 ਸੂਟ ਮੰਮੀ ਦੇ ਆ 3-4 ਮੇਰੇ ਆ ਵੀ ਰੱਖੜੀ ਆਰਾਮ ਨਾਲ 10-15 ਦਿਨ ਚ ਸੀ ਕੇ ਦੇ ਦੇਣਗੇ ਸੋ ਰੈਡੀ ਹੋ ਜਾਏਗਾ ਰੱਖੜੀ ਦਾ ਵੀ ਤੇਰਾ ਸੂਟ ਵੀ ਇਹਦੇ ਵਿੱਚ ਆ ਤੇਰਾ ਵੀ ਸਵਾਵਾਂਗੀ ਹਾਂ ਇਹਨੇ ਵੀ ਸੂਟ ਸਵਾਣਾ ਇਹਨੂੰ ਸੂਟਾਂ ਦਾ ਪਤਾ ਚੱਲ ਗਿਆ ਹੁਣ ਕਹਿੰਦੀ ਆ ਮੇਰਾ ਵੀ ਸੂਟ ਸਵਾ ਕੇ ਦੋ ਸੋ ਅਸੀਂ ਇਹਦਾ ਵੀ ਹੁਣ ਸੂਟ ਸਵਾਵਾਂਗੇ ਵਿੱਚੇ ਹੀ ਰੱਖ ਲਿਆ ਇਹਦਾ ਵੀ ਸਵਾ ਦੇਣਾ ਚਲੋ ਅਸੀਂ ਸੀੜੀਆਂ ਉਤਰ ਰਹੇ ਸੀ ਪਾਜੀ ਹੁਣੀ ਸੀੜੀਆਂ ਚੜ ਰਹੇ ਸੀ ਸਟਾਪ ਲੱਗ ਗਿਆ ਹੁਣ ਵਾਪਿਸ ਥੋੜੀ ਦੇਰ ਰੁਕ ਕੇ ਜਾਵਾਂਗੇ ਸਤਿ ਸ੍ਰੀ ਅਕਾਲ ਕੈਸੇ ਹੋ ਪਾਜੀ ਕੈਸੇ ਹੋ ਦੀਦੀ ਸਤਿ ਸ੍ਰੀ ਅਕਾਲ ਜੀ ਮੈਂ ਕਿਹਾ ਹਮ ਸੀੜੀਆਂ ਉਤਰ ਰਹੇ ਥੇ ਆਪ ਚੜ ਰਹੇ ਥੇ ਫੁੱਲ ਸਟਾਪ ਲੱਗ ਗਿਆ ਇਧਰ ਹੀ ਅਭੀ ਰੁਕ ਜਾਓ ਵੀ ਆ ਗਏ ਚਲੋ ਪਾਣੀ ਪੂਣੀ ਦੇਣੇ ਆ
ਸਾਡਾ ਜਾਣਾ ਤੇ ਹੋ ਗਿਆ ਕੈਂਸਲ ਕਿਉਂਕਿ ਭੱਜ ਹੁਣੇ ਆ ਗਏ ਸੀ। ਮੰਮੀ ਦਾ ਵੇਟ ਹੋਇਆ, ਮੇਰਾ ਵੇਟ ਹੋਇਆ, ਅਰਨਾਜ਼ ਦਾ ਸਭ ਦਾ ਵੇਟ ਹੋਇਆ ਤੇ ਉਸ ਆੜ ਚ ਹੈ ਨਾ ਦੇਖੋ ਮੈਂ ਭਾਂਡੇ ਵੀ ਧੋ ਲਏ ਤੇ ਮੈਂ ਉੱਥੇ ਸਬਜ਼ੀ ਬਣਨੀ ਵੀ ਰੱਖ ਦੀ, ਆਲੂ ਪਿਆਜ਼ ਦਹੀਂ ਵਾਲੇ ਆਲੂ ਉਹ ਲਾਲ ਆਲੂ ਆ ਗਲ ਗਏ ਹੋਣਗੇ ਤੇ ਉਸ ਚੱਕਰ 'ਚ ਮੈਂ ਰੋਟੀ ਸਬਜ਼ੀ ਵੀ ਬਣਾ ਲਈ, ਸਾਰਾ ਕੰਮ ਕਰ ਲਿਆ ਮੰਮੀ ਫੋਨ ਕਰ ਲਿਆ ਸਾਰਾ ਕੰਮ ਕਰ ਲਿਆ। ਹੁਣ ਸਾਡਾ ਰਹਿਣਾ ਤੇ ਕਿਉਂਕਿ ਹੁਣ ਉਹਨਾਂ ਦੇ ਵੀ 7:30 ਦੇ ਅਰਾਊਂਡ ਟਾਈਮ ਹੋਣ ਵਾਲਾ, ਰੋਟੀ ਰੂਟੀ ਦਾ ਟਾਈਮ ਹੋ ਗਿਆ ਹੈ ਨਾ। ਹੁਣ ਆਪਾਂ ਮੋਰਨਿੰਗ ਜਾਵਾਂਗੇ ਔਰ ਨਾਲ ਸਕੂਲ ਹੋਊਗੀ ਤੇ 11:15-11:30 ਵਜੇ ਨਾਲ ਚਲ ਜਾਵਾਂਗੇ ਤੇ ਜਾ ਕੇ ਅਸੀਂ ਸੂਟ ਦੇ ਆਵਾਂਗੇ। ਕਿਸਮਤ 'ਚ ਨਹੀਂ ਸੀ ਸੂਟ ਸੀਨੇ ਦੇਣਾ, ਅੱਜ ਰੱਬ ਕਹਿੰਦਾ ਇੱਕ ਦਿਨ ਹੋਰ ਵੇਟ ਕਰ, ਕੱਲ੍ਹ ਜਾਣਾ ਸੂਟ ਦੇਣ ਹੈ ਨਾ। ਚਲੋ ਫਿਰ ਮੈਂ ਤੁਹਾਨੂੰ ਦਿਖਾ ਦਾਂ ਕਿਹੜੇ ਕਿਹੜੇ ਸੂਟ ਦੇਣ ਲੱਗਿਆ, ਇਹੀ ਦਿਖਾ ਦਿੰਦੇ ਹਾਂ ਮੰਮੀ ਹੈ ਕੋਲ ਕੇ ਦਿਖਾਉਂਦੀ ਹਾਂ, ਇੱਕ ਹੱਥ ਨਾਲ ਨਿਕਲ ਨਹੀਂ ਰਿਹਾ। ਇੱਕ ਤਾਂ ਆਹ ਹੈਗਾ ਆ ਮੰਮੀ ਦੇ ਕੁੜਤੇ ਦਾ ਪੀਸ ਹੈ ਨਾ, ਇਹਦਾ ਮੰਮੀ ਨੇ ਕੁੜਤਾ ਸਵਾਉਣਾ ਠੀਕ ਹੈ। ਅਤੇ ਉਸ ਤੋਂ ਬਾਅਦ ਆਹ ਸੂਟ ਆ ਮੈਨੂੰ ਮਤਲਬ ਮੰਮੀ ਹੁਣਾਂ ਵੱਲੋਂ ਮਿਲਿਆ ਸੀਗਾ, ਖੋਲ੍ਹ ਕੇ ਦਿਖਾਵਾਂ, ਇੱਦਾਂ ਹੀ ਦਿਖਾ ਦਾਂ ਚੱਲੇਗਾ, ਪਾਵਾਂਗੀ ਨਾ ਫਿਰ ਤੁਹਾਨੂੰ ਦਿਖਾਵਾਂਗੀ। ਆਹ ਸੂਟ ਸੀਗਾ, ਇੱਕ ਮੈਂ ਇਹ ਸਵਾਉਣ ਲੱਗੀ ਹਾਂ, ਇਹ ਸੂਟ ਮੰਮੀ ਸਵਾਊਗੀ ਹੈ ਨਾ, ਇਹਦੇ ਨਾਲ ਦੀ ਬੋਟਮ ਹੈ ਪਿੰਕ ਦੇ ਨਾਲ ਦੀ। ਇਹ ਸੂਟ ਵੀ ਮੇਰੀ ਮੰਮੀ ਹੁਣਾਂ ਵੱਲੋਂ ਮਿਲਿਆ ਸੀ, ਮਤਲਬ ਇਹ ਤੁਹਾਨੂੰ ਮੈਂ ਪਿਛਲੇ ਵਲੋਗ 'ਚ ਵੀ ਦੱਸਿਆ ਹੋਊਗਾ, 4 ਸਾਲ ਪਹਿਲਾਂ ਸੂਟ ਆ, ਮੰਮੀ ਨੇ ਕਿੰਨੀ ਵਾਰ ਪਾ ਵੀ ਲਿਆ ਹੈ ਨਾ। ਹਾਂ ਮੰਮੀ ਦਾ ਤਾਂ ਮਤਲਬ ਹੋਣ ਵਾਲਾ ਅਤੇ ਮੇਰਾ ਅਜੇ ਤਾਂ ਮੈਂ ਤਾਂ ਸਵਾਇਆ ਹੀ ਨਹੀਂ ਹਜੇ ਤੱਕ, ਸੋ ਮੈਂ ਕਿਹਾ ਚਲੋ ਸਵਾ ਲੈਂਦੇ ਇੱਕ ਅੱਧੀ ਵਾਰ ਮੰਮੀ ਨਾਲ ਸੇਮ ਪਾ ਕੇ ਵੀਡੀਓਜ਼ ਬਣਾ ਲਾਂਗੇ ਹੈ ਨਾ। ਅਤੇ ਉਸ ਤੋਂ ਬਾਅਦ ਇਹ ਕੱਪੜੇ ਮੰਮੀ ਕੋਲ ਪਏ ਹੋਏ ਸੀਗੇ, ਬਹੁਤ ਕੱਪੜਾ ਆ, ਬਹੁਤ ਭਾਰੀ ਆ ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਆ। ਅਤੇ ਇਹਦਾ ਕੋਟ ਸੈੱਟ ਸਵਾਵਾਂਗੇ, ਮੰਮੀ ਇਹਦਾ ਕੋਟ ਸੈੱਟ ਸਵਾਉਣਗੇ ਅਤੇ ਇਹਦਾ ਹੀ ਸੇਮ ਅਸੀਂ ਅਰਨਾਜ਼ ਦਾ ਵੀ ਸਵਾਵਾਂਗੇ ਹੈ ਨਾ, ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ, ਮੇਰਾ ਵੀ ਬਣ ਜਾਏਗਾ, ਮੰਮੀ ਦਾ ਵੀ ਬਣ ਜਾਏਗਾ, ਅਰਨਾਜ਼ ਦਾ ਵੀ ਬਣ ਜਾਏਗਾ, ਇੰਨਾ ਕੱਪੜਾ ਆ ਮੇਰੇ ਅਕੋਰਡਿੰਗ ਹੈ ਮੰਮੀ। ਹਾਂ ਬਾਕੀ ਇੱਕ ਕੱਪੜਾ ਐਂ ਨਿਕਲਿਆ, ਇਹਦੇ 'ਚ ਮੈਂ ਆਪਣਾ ਕੋਟ ਸੈੱਟ ਬਣਾਉਂਗੀ ਹੈ ਨਾ, ਕਿਉਂਕਿ ਲਾਈਨਿੰਗ ਵਾਈਨਿੰਗ ਦੋਨਾਂ ਥੱਲੇ ਹੀ ਨਹੀਂ ਲੱਗਦੇ, ਉਹ ਇਹ ਨਹੀਂ ਕਰਦੇ ਯਾਰੂ। ਸੋ ਇਹ ਉਸ ਤੋਂ ਬਾਅਦ ਥੋੜ੍ਹਾ ਜਿਹਾ ਕੱਪੜਾ ਪਿਆ ਮੰਮੀ ਕੋਲ, ਮੰਮੀ ਕਹਿ ਰਹੀ ਹੈ ਇਹਦਾ ਮੈਂ ਟੋਪ ਸਵਾਉਣਾ, ਜੇ ਮੰਮੀ ਦਾ ਟੋਪ ਬਣ ਜਾਏਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਰੱਖ ਲਵਾਂਗੇ, ਵੈਸੇ ਬਣ ਹੀ ਜਾਊਗਾ ਟੋਪ ਇਹਦੇ 'ਚ ਮੰਮੀ ਦਾ ਹੈ ਨਾ। ਬਹੁਤ ਕੱਪੜਾ ਨਾ, ਮੈਨੂੰ ਤਾਂ ਲੱਗਦਾ ਤੁਹਾਡਾ ਕੋਟ ਸੈੱਟ ਵੀ ਬਣ ਜਾਏਗਾ, ਮੇਰਾ ਵੀ ਅਤੇ ਅਰਨਾਜ਼ ਦਾ ਵੀ ਕੁਛ ਨਾ ਕੁਛ ਬਣ ਜਾਏਗਾ ਇਹਦੇ 'ਚ ਹੈ ਨਾ ਮੰਮੀ, ਇੰਨਾ ਕੱਪੜਾ ਹੈ ਨਾ, ਕਿਉਂਕਿ ਫੜਨ 'ਚ ਹੀ ਬਹੁਤ ਭਾਰੀ ਹੈ ਆ। ਹਾਂ ਭਾਰੀ ਵੀ ਆ ਫੜਨ 'ਚ, ਬਹੁਤ ਕੱਪੜਾ ਬਹੁਤ ਸਾਰਾ ਆ। ਅਸੀਂ ਗੱਲ ਕਰ ਰਹੇ ਕਿ ਇਹਦੇ 'ਤੇ ਵਾਈਟ ਆ ਨਾ ਵਿੱਚ, ਅਤੇ ਮੈਂ ਮੰਮੀ ਕਹਿ ਰਹੀ ਸੀ ਵਾਈਟ ਲੈਸ ਲਗਾ ਕੇ ਕੋਟ ਸੈੱਟ, ਆਪਾਂ ਬਟਨਾਂ ਵਾਲਾ ਨਹੀਂ ਸਵਾਉਣਾ, ਆਪਾਂ ਬਿਨਾਂ ਬਟਨਾਂ ਵਾਲਾ ਸਵਾਉਣਾ ਹੈ ਬਟ ਵਿਦਆਊਟ ਬਟਨਸ, ਅਤੇ ਮੈਂ ਕਿਹਾ ਲੈਸ ਲਗਾ ਕੇ ਨਾ ਇਹਦੀ ਪੈਂਟ ਔਰ ਇਹਦੀ ਸ਼ਰਟ ਲੈਸ ਲਗਾ ਕੇ ਬਹੁਤ ਸੋਹਣੀ ਬਣੇਗੀ, ਬਹੁਤ ਸੋਹਣੀ। ਬਲੂ ਵਾਲੇ 'ਚ ਨਹੀਂ ਮੈਂ ਕੁਛ ਲਗਵਾਉਣਾ, ਬਲੂ ਵਾਲਾ ਮੈਂ ਸਿੰਪਲ ਸੋਬਰ ਸਵਾਉਣਾ, ਉਸ ਤੋਂ ਬਾਅਦ ਮੈਂ ਇੱਕ ਵਾਈਟ ਇਹਦੇ 'ਚ ਵਾਈਟ ਟੱਚ 'ਚ ਕੱਪੜਾ ਲਿਆਉਂਗੀ, ਅਤੇ ਜਾਂ ਅਗਰ ਅੰਦਰੋਂ ਕੋਈ ਬੈਡ ਤੋਂ ਨਿਕਲਿਆ ਤਾਂ ਕੱਢ ਕੇ ਫਿਰ ਮੈਂ ਉਹਦਾ ਕੋਟ ਸੈੱਟ ਸਵਾਉਂਗੀ, ਉਹਦੇ 'ਚ ਲੈਸ ਵਰਕ ਕਰਾਵਾਂਗੇ। ਇਸ ਬਲੂ 'ਚ ਨਹੀਂ ਚੰਗਾ ਲੱਗਣਾ, ਇਹ ਬਲੂ 'ਚ ਥੋੜ੍ਹੀ ਚੰਗਾ ਲੱਗਣਾ ਮੰਮੀ, ਬਲੂ 'ਚ ਨਹੀਂ ਚੰਗਾ ਲੱਗਣਾ। ਹਾਂ ਬਲੂ ਬਲੂ ਮੰਮੀ ਪਲੇਨ ਹੀ ਜਾਣਾ। ਮੈਂ ਥੱਲੇ ਰੱਖਤਾ ਹੁਣ, ਬਲੂ ਤਾਂ ਪਲੇਨ ਹੀ ਵਧੀਆ ਲੱਗੇਗਾ ਮੰਮੀ, ਬਲੂ 'ਚ ਕੋਈ ਲਾਈਨਿੰਗ ਵਾਈਨਿੰਗ ਨਹੀਂ ਚੱਲਣੀ, ਉਹ ਤਾਂ ਕੋਈ ਉਹ ਨਹੀਂ ਚੱਲਣੀ ਲੈਸ ਵਗੈਰਾ, ਇਹ ਪਲੇਨ ਪਲੇਨ ਵਧੀਆ ਲੱਗੂਗਾ, ਲੈਸ ਉਹਦੇ 'ਤੇ ਅੱਛੀ ਲੱਗੇਗੀ ਕਿਉਂਕਿ ਉਹ ਥੋੜ੍ਹਾ ਲਾਈਟ ਕਲਰ ਵੀ ਹੈ ਨਾ, ਸੋ ਲੈਸ ਨਾਲ ਉਹਦੀ ਲੁੱਕ ਬਹੁਤ ਸੋਹਣੀ ਆਏਗੀ, ਇਹ ਮੈਂ ਪਲੇਨ ਹੀ ਸਵਾਵਾਂਗੀ। ਫਿਰ ਵਾਈਟ ਲੈਸ ਲਈ ਇੱਕ ਸਪੈਸ਼ਲ ਕੱਪੜਾ ਖਰੀਦ ਕੇ ਲਿਆਵਾਂਗੀ ਵਾਈਟ ਟੱਚ ਵਾਲਾ, ਉਹ 'ਚ ਵਾਈਟ ਲੈਸ ਲਾ ਕੇ ਸੋਹਣਾ ਜਿਹਾ ਬਣਾਵਾਂਗੇ ਹੈ ਨਾ, ਨਹੀਂ ਲਗਵਾਉਣੀ ਤਾਂ ਫਾਇਦਾ ਹੀ ਨਹੀਂ, ਪਰ ਲੋੜ ਨਹੀਂ ਹੈਗੀ, ਇਹ ਪਲੇਨ ਹੀ ਬਹੁਤ ਵਧੀਆ ਲੱਗੇਗਾ, ਇਹ ਪਲੇਨ ਬਹੁਤ ਸੋਹਣਾ ਲੱਗੇਗਾ। ਹੈ ਮੰਮੀ ਕਹਿੰਦੇ ਆ ਨਾ ਕੁੜੀ ਸਾਨੂੰ ਗੱਲ ਨੀ ਕਰਨ ਦਿੰਦੀ, ਉੱਪਰੋਂ ਸਾਡੀ ਟੈਂਕੀ ਭਰ ਗਈ ਆ, ਉੱਠ ਕੇ ਜਾ ਕੇ ਬੰਦ ਕਰਕੇ ਆਓ। ਹਾਂਜੀ ਫਿਰ ਗਾਇਜ਼ ਇੱਥੇ ਹੀ ਵਲੋਗ ਦਾ ਐਂਡ ਕਰਦੇ ਹਾਂ। ਮੇਰੀ ਪਤਾ ਕੀ ਲਾਈਨ ਸੀ ਜਿਹੜੀ ਰਹਿ ਗਈ ਸੀ, ਮੇਰੀ ਲਾਈਨ ਹੀ ਨਹੀਂ ਪੂਰੀ ਉਹ ਸੀਗੀ ਕਿ ਜ਼ਿੰਦਗੀ ਮੁੱਕ ਜਾਣੀ ਆ, ਸੁੱਟਾਂ ਦਾ ਸ਼ੌਂਕ ਨਹੀਂ ਮੁੱਕਣਾ। ਸੋ ਹਰ ਲੇਡੀਜ਼ ਦੀ ਕਹਾਣੀ ਆ, ਹਰ ਲੇਡੀਜ਼ ਨਾਲ ਇੱਦਾਂ ਹੁੰਦਾ, ਸੂਟ ਜਦੋਂ ਸਵਾਣੇ ਹੁੰਦੇ ਆ, ਖਰੀਦਣੇ ਹੁੰਦੇ ਆ, ਉਹਦੀ ਐਕਸਾਈਟਮੈਂਟ, ਉਹਦੀ ਖੁਸ਼ੀ ਬੜੀ ਅਲੱਗ ਹੁੰਦੀ ਆ। ਸੋ ਸੂਟ ਹੀ ਸੂਟ ਹੋਏ ਪਏ, ਇੰਨੇ ਸੂਟ ਹੁੰਦੇ ਆ ਲੇਡੀਜ਼ ਕੋਲ, ਤਾਂ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ ਜਾਣ ਲੱਗਿਆ ਅਸੀਂ ਕੀ ਪਾਈਏ ਅਸੀਂ ਕੀ ਪਾਈਏ ਹੈ ਨਾ। ਅਤੇ ਤੁਹਾਡੇ ਨਾਲ ਵੀ ਇੱਦਾਂ ਹੁੰਦਾ, ਮੈਨੂੰ ਕਮੈਂਟ ਕਰਕੇ ਦੱਸਿਓ। ਅਤੇ ਆਪਾਂ ਇੱਥੇ ਵਲੋਗ ਦਾ ਐਂਡ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਇੰਸਟਾ 'ਤੇ ਫੋਲੋ ਕਰ ਦਿਓ। ਮਿਲਦਾ ਗੱਲ ਇੱਕ ਹੋਰ ਵਧੀਆ ਜਿਹੇ ਵਲੋਗ ਦੇ ਨਾਲ, ਬਾਏ ਬਾਏ।